ਪੰਜਾਬੀ ਰੇਡੀਓ ਜੋ ਐਸ ਸੁਣ ਰਹੇ ਸਾਰੇ ਸਰੋਤਿਆਂ ਨੂੰ ਬਲਵਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਜੀ ਪ੍ਰੋਗਰਾਮ ਖਬਰ 'ਤੇ ਨਜ਼ਰ, ਖਬਰ 'ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜਨਗੇ ਬਲਤੇਜ ਪੰਨੂ ਜੀ, ਦੱਸਣਗੇ ਪੰਜਾਬ 'ਚ, ਭਾਰਤ ਵਿੱਚ ਕੀ ਕੁਛ ਵਾਪਰ ਰਿਹਾ। ਖਬਰਾਂ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦੇ ਸਾਡੇ ਸਪੋਂਸਰ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਪੋਂਸਰ ਕੀਤਾ, ਆਪ ਸਭ ਤੱਕ ਪਹੁੰਚਾਇਆ ਜੀ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ ਜੋ ਹਰ ਇੱਕ ਤਰ੍ਹਾਂ ਦੀ ਇੰਸ਼ੋਰੈਂਸ ਕਰਦੇ ਨੇ, ਉਹਨਾਂ ਦਾ ਫੋਨ ਨੰਬਰ 4082722500। ਗੁਰਦੀਪ ਸਿੰਘ ਬਿਰਦੀ ਕਲੋਵਸ, ਅਸ਼ਾਨਜੀਤ ਸਿੰਘ ਕਲੋਟੀ ਜੁੱਬਾ ਸਿਟੀ ਤੋਂ, ਸਤਨਾਮ ਸਿੰਘ ਸ਼ੇਰਗਿੱਲ ਸਲਮਾ, ਬਹਾਦਰ ਸਿੰਘ ਗਿੱਲ ਪਾਪੂਲਰ, ਸੁੱਚਾ ਸਿੰਘ ਜੀ ਫਰਜਨਾ ਤੋਂ, ਸਰਬਜੀਤ ਸਿੰਘ ਜੀ ਚੋਕਰ ਟਰਲਿਕ, ਹਰਵਿੰਦਰ ਸਿੰਘ ਸਮਰਾ ਅਤੇ ਸੁਰਿੰਦਰ ਸਿੰਘ ਜੀ ਅਜੁੱਬਾ ਸਿਟੀ ਤੋਂ, ਜੱਸੀ ਗਿੱਲ ਪਲੰਬਿੰਗ ਵਾਲੇ ਅਤੇ ਦਲਵਿੰਦਰ ਸਿੰਘ ਅਤੇ ਪ੍ਰੀਤਮ ਸਿੰਘ ਗਿੱਲ ਬਿਕਰਸਫੀਲਡ ਤੋਂ ਬਹੁਤ ਬਹੁਤ ਆਪ ਸਭ ਦਾ ਧੰਨਵਾਦ ਕਰਦੇ ਹਾਂ। ਪ੍ਰੋਗਰਾਮ ਨੂੰ ਸਪੋਂਸਰ ਕੀਤਾ, ਸਭ ਤੱਕ ਪਹੁੰਚਾਇਆ ਜੀ, ਸਾਡੇ ਨਾਲ ਜੁੜ ਚੁੱਕੇ ਨੇ ਬਲਤੇਜ ਪੰਨੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਹੁਤ ਮਿਹਰਬਾਨੀ। ਅਤੇ ਜੀ ਸਭ ਤੋਂ ਪਹਿਲਾਂ ਆਪਣੇ ਜੋ ਕਤਲ ਹੋਏ ਆ ਪੰਜਾਬ ਦੇ ਵਿੱਚ, ਬਹੁਤ ਸਾਰੇ ਕਤਲ ਹੋਏ ਆ, ਲੀਡਰਾਂ ਦੇ ਕਤਲ ਹੋਏ ਆ, ਅਤੇ ਹੁਣ ਕੈਪਟਨ ਅਮਰਿੰਦਰ ਸਿੰਘ ਨੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਕਿ ਇਹਨਾਂ ਦਾ ਛੇਤੀ ਤੋਂ ਛੇਤੀ ਨਿਪਟਾਰਾ ਕੀਤਾ ਜਾਵੇ। ਕਦੇ ਕੁਛ ਕੇਸ ਜਿਹੜੇ ਹੈਗੇ ਆ ਜਿਹੜੇ ਅਣਸੁਲਝੇ ਨੇ ਅਜੇ ਤੱਕ, ਇੱਕ ਦਿਨ ਪਹਿਲਾਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੋਰੀ ਨੇ ਉਹਨਾਂ ਨੇ ਭੈਣੀ ਸਾਹਿਬ ਜਾ ਕੇ ਜਿਹੜੇ ਇੱਥੋਂ ਦੇ ਮੁਖੀ ਨੇ ਉਹਨਾਂ ਦੇ ਨਾਲ ਬੰਦ ਕਮਰਾ ਇੱਕ ਮੁਲਾਕਾਤ ਕੀਤੀ ਜੀ। ਹਾਲਾਂਕਿ ਉਸ ਦਿਨ ਅਟਕਲਾਂ ਇਸ ਗੱਲ ਦੀਆਂ ਚੱਲ ਰਹੀਆਂ ਸੀਗੀਆਂ ਕਿ ਉੱਥੇ ਜਾ ਕੇ ਜਿਹੜਾ ਚੰਦ ਕੌਰ ਦਾ ਕਤਲ ਹੋਇਆ ਸੀ ਇਸ ਮਾਮਲੇ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਹੋਰੀ ਸ਼ਾਇਦ ਕੋਈ ਖੁਲਾਸਾ ਕਰ ਸਕਦੇ ਆ। ਕਿਸੇ ਕਿਸਮ ਦਾ ਕੋਈ ਖੁਲਾਸਾ ਤਾਂ ਉਹਨਾਂ ਨੇ ਨਹੀਂ ਕੀਤਾ, ਉਹਨਾਂ ਦੇ ਨਾਲ ਮੁਲਾਕਾਤ ਦੇ ਵਿੱਚ ਕੀ ਕੁਛ ਵਿਚਾਰਿਆ ਗਿਆ ਇਹਦੇ ਵੀ ਕੋਈ ਬਹੁਤੀ ਡਿਟੇਲ ਜਿਹੜੀ ਜੀ ਉਹ ਸਾਹਮਣੇ ਨਹੀਂ ਆਈ। ਸ਼ਾਇਦ ਜਿਹੜੀਆਂ ਅਟਕਲਾਂ ਨੇ ਉਹਦੇ ਵਿੱਚ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਜੀ ਡੇਰੇ ਦੇ ਨਾਲ ਜੁੜੇ ਹੀ ਕੋਈ ਵਿਅਕਤੀ ਜਿਹੜੇ ਆ ਉਹ ਸ਼ਾਮਿਲ ਹੋ ਸਕਦੇ ਆ ਸੰਭਾਵੀ ਵਿੱਚ, ਸ਼ਾਇਦ ਇਹਦੇ ਵਾਸਤੇ ਉਹਨਾਂ ਨੇ ਜਿਹੜੀ ਹੈ ਜੀ ਉਹ ਮੁਲਾਕਾਤ ਕੀਤੀ ਆ। ਔਰ ਇਸ ਤੋਂ ਇਲਾਵਾ ਜਿਹੜਾ ਮੌੜ ਦੇ ਵਿੱਚ ਬੰਬ ਧਮਾਕਾ ਹੋਇਆ ਸੀਗਾ ਵੋਟਾਂ ਤੋਂ ਐਨ ਪਹਿਲਾਂ, ਜਿਹਦੇ ਵਿੱਚ ਹਰਮਿੰਦਰ ਸਿੰਘ ਜੱਸੀ ਜਿਹੜਾ ਸੀਗਾ ਉਹਦੇ ਉੱਤੇ ਹਮਲਾ ਕੀਤਾ ਗਿਆ ਸੀ ਕੁੱਕਰ ਬੰਬ ਦੇ ਨਾਲ, ਉਹ ਜਾਂਚ ਜਿਹੜੀ ਆ ਨਾ ਜੀ ਉਹ ਅਟਕ ਗਈ ਇੱਕ ਖਾਸ ਮੋੜ ਦੇ ਉੱਤੇ ਜਿਹੜਾ ਜੀ ਉਹ ਆ ਕੇ, ਸ਼ਾਇਦ ਉਹਦੀਆਂ ਤਾਰਾਂ ਕਿਤੇ ਨਾ ਕਿਤੇ ਕੁਛ ਨੋਨ ਲੋਕਾਂ ਦੇ ਨਾਲ ਜੁੜਦੀਆਂ ਹੋਣਗੀਆਂ ਤਾਂ ਕਰਕੇ ਉਹ ਰੁਕ ਗਈ। ਇਸ ਤੋਂ ਇਲਾਵਾ ਲੁਧਿਆਣੇ ਦੇ ਵਿੱਚ ਜਿਹੜੀ ਛਬੀਲ ਲਾਈ ਸੀਗੀ ਆਪਣੇ ਉਹ ਜਿਹਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ, ਉਹਨਾਂ ਦੇ ਇੱਕ ਸਾਥੀ ਦੀ ਮੌਤ ਇਹਦੇ ਵਿੱਚ ਹੋ ਗਈ ਸੀ। ਔਰ ਖੁਸ਼ਕਿਸਮਤੀ ਦੇ ਨਾਲ ਰਣਜੀਤ ਸਿੰਘ ਢੱਡਰੀਆਂ ਵਾਲੇ ਤਾਂ ਜਿਹੜਾ ਉਹ ਬਚ ਗਏ ਸਨ, ਪਰ ਉਹਨਾਂ ਦਾ ਜਿਵੇਂ ਪਿੱਛਾ ਕਰਕੇ ਗੋਲੀਆਂ ਵਗੈਰਾ ਜਿਹੜੀਆਂ ਦੀ ਉਹ ਮਾਰੀਆਂ ਗਈਆਂ ਸੀਗੀਆਂ ਦੇਸ ਤਲੇਰੀ ਦੇ ਨਾਲ, ਉਹ ਵੀ ਮਾਮਲਾ ਜਿਹੜਾ ਜੀ ਚੰਦਕ ਬੰਦਿਆਂ ਨੂੰ ਫੜ ਕੇ ਔਰ ਜਿਹੜੀਆਂ ਗੱਡੀਆਂ ਵਗੈਰਾ ਸੀਗੀਆਂ ਉਹ ਵੀ ਸਾਰੀਆਂ ਪਤਾ ਕਿ ਕਿਹਦੇ ਨਾਂ ਦੇ ਉੱਤੇ ਰਜਿਸਟਰੇਸ਼ਨ ਸੀਗੀ। ਇਹ ਮਾਮਲਾ ਪਿਛਲੀ ਸਰਕਾਰ ਦੇ ਨਾਲ ਜੁੜੇ ਹੋਏ ਨੇ ਤਿੰਨੇ ਮਾਮਲੇ, ਇਹ ਜਿਹੜੇ ਜੀ ਖਾਸ ਵਜ੍ਹਾ ਕਰਕੇ ਕਹਿ ਲਓ ਤੁਸੀਂ ਰੋਕ ਦਿੱਤੇ ਗਏ, ਇੱਕ ਸਰਟਨ ਜਿਹੜੀ ਹੱਦ ਸੀ ਉਹਦੇ ਤੋਂ ਅੱਗੇ ਵਧੇ ਨਹੀਂ, ਉੱਥੇ ਜਿਹੜੀ ਉਹ ਕਹਾਣੀ ਰਹੀ। ਹੁਣ ਮੁੱਖ ਮੰਤਰੀ ਹੋਰਾਂ ਨੇ ਇਹਨਾਂ ਤਿੰਨਾਂ ਮਾਮਲਿਆਂ ਦੇ ਬਾਰੇ ਦੇ ਵਿੱਚ ਪੁਲਿਸ ਨੂੰ ਹਦਾਇਤਾਂ ਜਿਹੜੀਆਂ ਕੀਤੀਆਂ ਨੇ ਕਿ ਉਹ ਇਹਨਾਂ ਦਾ ਛੇਤੀ ਤੋਂ ਛੇਤੀ ਹੱਲ ਲੱਭੇ ਕਿ ਕੌਣ ਲੋਕ ਇਹਨਾਂ ਘਟਨਾਵਾਂ ਦੇ ਵਾਸਤੇ ਜ਼ਿੰਮੇਵਾਰ ਸਨ। ਬਿਲਕੁਲ ਜੀ, ਪਰ ਦੇਖਣ ਵਾਲਾ ਇਹ ਹੋਊ ਕਿ ਇਹਨਾਂ ਦੇ ਰਾਜਕਾਲ ਦੇ ਵਿੱਚ ਇਹ ਮੁੱਕ ਜਾਊ ਜਾਂ ਨਹੀਂ ਮੁੱਕ ਜਾਊਗਾ। ਅਤੇ ਅੱਗੇ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਅਕਾਲੀ ਦਲ ਨੇ ਤਿਆਰੀ ਕੀਤੀ ਆ ਸਰਕਾਰ ਨੂੰ ਘੇਰਨੇ ਦੀ? ਦੇਖੋ ਤਿਆਰੀ ਆਮ ਆਦਮੀ ਪਾਰਟੀ ਵੀ ਜਿਹੜੀ ਹੈ ਜੀ ਉਹ ਕਰ ਰਹੀ ਹੈ ਕਿ ਕਿਹੜੇ ਕਿਹੜੇ ਇਸ਼ੂਜ਼ ਦੇ ਉੱਤੇ ਸਰਕਾਰ ਨੂੰ ਜਿਹੜਾ ਉਹ ਘੇਰਨਾ, ਉਹ ਆਪਣੇ ਤੌਰ ਦੇ ਉੱਤੇ ਤਿਆਰੀ ਕਰ ਰਹੇ ਆ। ਅਕਾਲੀ ਦਲ ਨੇ 7-star ਹੋਟਲ ਜਿਹੜਾ ਜੀਤ ਸਿੰਘ ਬਾਦਲ ਹੋਰਾਂ ਦਾ ਉਹਦੇ ਵਿੱਚ ਮੀਟਿੰਗ ਜਿਹੜੀ ਲਾਈ ਤੇ ਉੱਥੇ ਜਿਹੜੀ ਸਰਕਾਰ ਨੂੰ ਘੇਰਨ ਦੇ ਵਾਸਤੇ ਜਿਹੜੀ ਹੈ ਜੀ ਉਹ ਰਣਨੀਤੀ ਵਿਉਂਤੀ ਆ ਉਹਨਾਂ ਨੇ ਕਿ ਕਿਸਾਨੀ ਮਸਲਿਆਂ ਦੇ ਉੱਤੇ, ਪੈਟਰੋਲ ਡੀਜ਼ਲ ਤੇ ਅਮਨ ਕਾਨੂੰਨ ਦੀ ਸਥਿਤੀ ਦੇ ਮਾਮਲੇ ਦੇ ਉੱਤੇ ਉਹ ਸਰਕਾਰ ਨੂੰ ਘੇਰਨਗੇ। ਸੈਸ਼ਨ ਦੇ ਵਿੱਚ 3 ਕੰਮ ਰੋਕੂ ਮਤੇ ਪੇਸ਼ ਜਿਹੜੇ ਆ ਜੀ ਉਹ ਕੀਤੇ ਜਾਣਗੇ। ਜਿਹੜੀ ਇਹ ਮੀਟਿੰਗ ਹੋਈ ਹੈ ਜੀ ਉਹਦੇ ਵਿੱਚ ਇਹ ਕਿਹਾ ਗਿਆ ਜੀ ਕਿ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਜਿਹੜੇ ਕਰਜ਼ਾ ਮੁਆਫੀ ਸੀਗੀ ਉਹ ਸਕੀਮ ਲਾਗੂ ਨਹੀਂ ਕੀਤੀ ਗਈ, ਗੰਨੇ ਦੀ ਕੀਮਤ ਵਧਾਉਣ ਦੇ ਬਾਰੇ ਦੇ ਵਿੱਚ ਜਿਹੜਾ ਜੀ ਉਹ ਸਰਕਾਰ ਨੇ ਕੋਈ ਫੈਸਲਾ ਨਹੀਂ ਲਿਆ, ਸਮਾਜ ਭਲਾਈ ਸਕੀਮਾਂ ਲਈ ਪੈਸੇ ਜਿਹੜੇ ਉਹ ਜਾਰੀ ਕਰਨ ਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨਾ ਘਟਾਉਣ ਦੇ ਬਾਰੇ ਜਿਹੜਾ ਜੀ ਕੰਮ ਰੋਕੂ ਮਤਾ ਲਿਆਂਦਾ ਜਾਊਗਾ ਜੀ। ਹੁਣ ਸਵਾਲ ਇਹ ਹੈ ਕਿ ਤਿਆਰੀ ਆਮ ਆਦਮੀ ਪਾਰਟੀ ਵੀ ਕਰ ਰਹੀ ਹੈ, ਤਿਆਰੀ ਅਕਾਲੀ ਦਲ ਕਹਿੰਦਾ ਜੀ ਅਸੀਂ ਵੀ ਪੂਰੀ ਕਰ ਰਹੇ ਹਾਂ, ਪਰ ਉੱਧਰ ਦਿਨ ਨੇ ਜੀ 3, 28 ਤੇ 29, 3 ਦਿਨ ਦੇ ਵਾਸਤੇ ਇਹ ਸੈਸ਼ਨ ਜਿਹੜਾ ਉਹ ਹੋਣਾ। ਉਮੀਦ ਇਸ ਗੱਲ ਦੀ ਆ ਕਿ ਜਿਹੜਾ ਪਹਿਲਾ ਦਿਨ ਹੋਊਗਾ ਉਦਣ ਤਾਂ ਸ਼ਰਧਾਂਜਲੀ ਸਮਾਰੋਹ ਹੋਊਗਾ, ਸ਼ਰਧਾਂਜਲੀ ਸਮਾਰੋਹ ਜਿਹੜਾ ਜੀ ਉਹ ਕਰਕੇ ਮੁੜ ਕੇ ਸ਼ਾਇਦ ਜਿਹੜੀ ਵਿਧਾਨ ਸਭਾ ਉਠਾ ਦਿੱਤੀ ਜਾਊਗੀ। 28 ਤਰੀਕ ਨੂੰ ਰੌਲਾ ਰੱਪਾ ਪਊਗਾ, ਇਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਰਾਂ ਵਾਲਾ ਮਸਲਾ ਵੀ ਜਿਹੜਾ ਜੀ ਉਹ ਉੱਭਰ ਸਕਦਾ ਆ।
ਤੇ ਜੇ ਉਭਰਦਾ ਆ ਤੇ ਫਿਰ ਜਿਹੜੀ ਵਿਰੋਧੀ ਧਿਰ ਆ ਜੀ ਉਹ ਕੀ ਕਰੂਗੀ, ਉਹ ਬਾਈਕਾਟ ਕਰਕੇ ਜਿਵੇਂ ਪਿਛਲੇ ਸਮੇਂ ਦੇ ਦੌਰਾਨ ਚੱਲਦਾ ਰਿਹਾ ਉਹ ਬਾਹਰ ਆ ਜਾਊਗੀ, ਜਿਹੜੇ ਦੋ ਚਾਰ ਬਿੱਲ ਨੇ ਉਹ ਪਾਸ ਕਰਤੇ ਜਾਣਗੇ ਤੇ ਜਿਹੜਾ ਅਖੀਰਲਾ ਦਿਨ ਹੈ ਉਦਣ ਇਹ ਕਿੜਕਿੜ ਜਿਹੜੀ ਆ ਜੀ ਉਹ ਜਾਰੀ ਰਹੂਗੀ ਤੇ ਉਦੋਂ ਬਾਅਦ ਆਪੋ ਆਪਣੇ ਘਰੀ ਜਿਹੜਾ ਜੀ ਉਹ ਤੁਰ ਪੈਣਗੇ। ਜਿਹੜਾ ਇੰਨਾ ਛੋਟਾ ਸੈਸ਼ਨ ਜਿਹੜਾ ਉਹ ਕੀਤਾ ਗਿਆ ਉਹਦੇ ਵਿੱਚ ਇਹ ਤਿਆਰੀਆਂ ਜਿਹੜੀਆਂ ਜੀ ਇਹ ਮਹਿਜ਼ ਅਖਬਾਰੀ ਤੁਸੀਂ ਕਹਿ ਲਓ ਕਿ ਨਿਊਜ਼ ਤੱਕ ਹੀ ਨੇ, ਜਾਂ ਤਾਂ ਹੋਵੇ ਨਾ ਸੈਸ਼ਨ ਜਿਹੜਾ ਚੱਲਣਾ। ਹੁਣ ਜੇ ਤਿੰਨ ਕੰਮ ਰੋਕੂ ਮਤੇ ਅਕਾਲੀ ਦਲ ਲੈ ਕੇ ਆਉਂਦਾ ਤਾਂ ਇਹਨਾਂ ਮਤਿਆਂ ਦੇ ਵਿੱਚ ਹੀ ਜਿਹੜੀ ਆ ਜੀ ਉਹ 3 ਦਿਨ ਵੀ ਲੰਘ ਸਕਦੇ ਆ, ਪਰ 3 ਦਿਨ ਦੇ ਟੋਟਲ ਜਿਹੜਾ ਜੀ ਉਹ ਸੈਸ਼ਨ ਆ। ਇਹ ਸੈਸ਼ਨ ਜਿਹੜੇ ਜੀ ਐਕਚੁਲੀ ਪਿਛਲੇ ਕੁਛ ਸਮੇਂ ਤੋਂ ਸਾਰੀਆਂ ਜਿਹੜੀਆਂ ਸੂਬਿਆਂ ਦੀਆਂ ਸਰਕਾਰਾਂ ਨੇ ਜਾਂ ਕੇਂਦਰ ਦੀ ਸਰਕਾਰ ਹੈ ਉਹ ਇਹਨੂੰ ਛੋਟੇ ਤੋਂ ਛੋਟਾ ਜਿਹੜਾ ਜੀ ਉਹ ਕਰੀ ਜਾਂਦੀ ਆ। ਕੇਂਦਰ ਦੀ ਸਰਕਾਰ ਤਾਂ ਜਿਹੜਾ ਸਰਬਰੁੱਤ ਦਾ ਸੈਸ਼ਨ ਸੀ ਉਹ ਤਕਰੀਬਨ ਖਾ ਹੀ ਗਈ, ਹੁਣ 15 ਤੋਂ ਜਿਹੜਾ ਜੀ 10 ਦਿਨ ਸ਼ੁਰੂ ਹੋਣਾ। ਉਂਝ ਵੈਸੇ ਜੇ ਆਪਾਂ ਤਰੀਕਾਂ ਦੀ ਗੱਲ ਕਰੀਏ ਤਾਂ 20 ਨਵੰਬਰ ਤੋਂ ਇਹ ਸਰਬਰੁੱਤ ਦਾ ਸੈਸ਼ਨ ਜਿਹੜਾ ਉਹ ਸ਼ੁਰੂ ਹੁੰਦਾ ਹੁੰਦਾ ਕਿਉਂਕਿ ਗੁਜਰਾਤ ਚੋਣਾਂ ਨੇ, ਇਸ ਕਰਕੇ ਉਹ ਸੈਸ਼ਨ ਜਿਹੜਾ ਜੀ ਉਹ ਬੰਦ ਹੀ ਕਰ ਦਿੱਤਾ ਗਿਆ ਕਿ ਉਦੋਂ ਬਾਅਦ ਦੇ ਵਿੱਚ ਦੇਖਾਂਗੇ ਉਹਨਾਂ ਚੋਣਾਂ ਤੋਂ ਬਾਅਦ। ਸੋ ਰੀਅਲ ਪਿਕਚਰ ਜਿਹੜੀ ਹੈ ਜੀ ਇਹਨਾਂ ਸੈਸ਼ਨਾਂ ਦੀ ਉਹ ਚਾਹੇ ਵਿਧਾਨ ਸਭਾ ਦੇ ਸੈਸ਼ਨ ਨੇ ਚਾਹੇ ਲੋਕ ਸਭਾ ਜਾਂ ਰਾਜ ਸਭਾ ਦੇ ਸੈਸ਼ਨ ਨੇ ਉਹ ਇਹ ਹੈ ਕਿ ਇਹ ਮਹਿਜ ਖਾਨਾ ਪੂਰਤੀ ਵਾਲੇ ਜਿਹੜਾ ਜੀ ਉਹ ਹੋ ਕੇ ਰਹਿ ਗਏ ਨੇ। ਇਹਨਾਂ ਦੇ ਵਿੱਚ ਲੋਕ ਮਸਲੇ ਜਿਹੜੇ ਹੈ ਜੀ ਉਹ ਇਸੇ ਕਰਕੇ ਅਣਗੌਲੇ ਰਹਿ ਜਾਂਦੇ ਆ, ਮਿਲ ਮਿਲਾ ਕੇ ਸਾਰੇ ਜਿੰਦਾਬਾਦ ਮੁਰਦਾਬਾਦ ਉੱਥੇ ਕਰ ਲਿਆ ਜਾਂਦਾ। ਬਿਲਕੁਲ ਜੀ, ਇਹ ਤਾਂ ਦੇਖੋ ਵੋਟਰਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਆ ਤੇ ਲੋਕਾਂ ਦੇ ਨਾਲ ਕੁਝ ਆ ਮਜ਼ਾਕ ਆ। ਉਹ ਸਰਕਾਰਾਂ ਇਸ ਤਰ੍ਹਾਂ ਦੇ ਮਤੇ ਲੈ ਕੇ ਆਉਣਗੀਆਂ ਜਿਨ੍ਹਾਂ ਨੇ 10-10 ਸਾਲ ਰਾਜ ਕੀਤਾ ਤਾਂ ਕੀਤਾ ਲੋਕਾਂ ਲਈ ਕੱਖ ਨੇਗਾ। ਤੇ ਅੱਗੇ ਦੇਖੋ ਦੁਨੀਆਂ ਦੇ ਵਿੱਚ ਜਿਹੜੀ ਲੇਡੀਜ਼ ਹੈਗੀ ਆ ਉਹਨੇ ਬੜੀਆਂ ਮੱਲਾਂ ਮਾਰੀਆਂ, ਬਹੁਤ ਕੁਛ ਕੀਤਾ, ਬੜੇ ਚੰਗੇ ਚੰਗੇ ਤਕੜੇ ਤਕੜੇ ਕੰਮ ਕੀਤੇ, ਪਰ ਹੁਣ ਇੱਕ ਹੋਰ ਕੰਮ ਰਹਿ ਗਿਆ ਸੀ ਉਸ ਵਿੱਚ ਨਸ਼ਾ ਤਸਕਰੀ ਦੇ ਵਿੱਚ ਵੀ ਪੈਰ ਜਮਾਏ। ਬਿਲਕੁਲ ਜੀ, ਫਾਜ਼ਿਲਕਾ ਦੇ ਪਿੰਡ ਸੁਖੇਰਾ ਬੋਦਲਾ ਇਹ ਪੰਜਾਬ ਦਾ ਕੌੜਾ ਸੱਚ ਦੱਸਣ ਦੇ ਵਾਸਤੇ ਬਹੁਤ ਆ ਜੀ। ਜਲਾਲਾਬਾਦ ਥਾਣੇ ਦੇ ਅਧੀਨ ਪੈਂਦੇ ਇਸ ਪਿੰਡ ਦੇ ਵਿੱਚ ਔਰਤਾਂ ਤੇ ਨਸ਼ਾ ਤਸਕਰੀ ਦੇ 34 ਕੇਸ ਦਰਜ ਹੋਏ ਨੇ ਪਿਛਲੇ 10 ਸਾਲਾਂ ਚ। ਇਸ ਪਿੰਡ ਦੀਆਂ ਔਰਤਾਂ ਦੇ ਉੱਤੇ 21 ਕੇਸ NDPS ਐਕਟ 13 ਕੇਸ ਆਬਕਾਰੀ ਐਕਟ ਦੇ ਤਹਿਤ ਜਿਹੜੇ ਆ ਜੀ ਉਹ ਦਰਜ ਹੋਏ ਆ। ਜਿਹੜੀਆਂ ਔਰਤਾਂ ਦਾ ਨਸ਼ਾ ਤਸਕਰੀ ਦੇ ਰਾਹ ਪੈਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਜਿਹੜਾ ਜੀ ਉਹ ਪੰਜਾਬੀਆਂ ਦੇ ਮੂਹਰੇ ਖੜਾ ਜੀ। ਇਹਦੇ ਵਿੱਚੋਂ ਸਿਆਸੀ ਲੋਕ ਮਨਫੀ ਕਰ ਦਿੱਤੇ ਜਾਣ। ਮੁਕਤਸਰ ਦਾ ਪਿੰਡ ਝੋਰੜ ਜਿਹੜਾ ਨਰਮੇ ਦੀ ਦੇਸੀ ਕਿਸਮ ਝੋਰੜ ਦੇ ਵਜੋਂ ਮਸ਼ਹੂਰ ਸੀਗਾ ਜੀ, ਇੱਥੋਂ ਦੀਆਂ ਔਰਤਾਂ ਜਿਹੜੀਆਂ ਉਹ ਪਿੰਡ ਝੋਰੜ ਨੂੰ ਹੁਣ ਸ਼ਰਮਸਾਰ ਕਰਦੀਆਂ ਨੇ। ਇੱਕ ਪਿਛਲੇ ਦਹਾਕੇ ਦੇ ਦੌਰਾਨ ਝੋਰੜ ਦੇ ਨੀਕਾਂ ਦੇ ਉੱਤੇ ਤਸਕਰੀ ਦੇ 24 ਕੇਸ ਦਰਜ ਹੋਏ, 13 ਕੇਸ ਔਰਤਾਂ ਦੇ ਉੱਤੇ ਦਰਜ ਹੋਏ। ਰਾਣੀ ਨਾਂ ਦੀ ਇੱਕ ਔਰਤ ਹੈ ਜੀ, ਉਹਦੇ ਉੱਤੇ 5 ਕੇਸ ਤਸਕਰੀ ਦੇ ਦਰਜ ਹੋਏ ਨੇ ਸਮਗਲਿੰਗ ਦੇ ਵਿੱਚ। ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਦੋਨਾ ਖੁਰਦ ਦੀਆਂ ਔਰਤਾਂ ਦੇ ਉੱਤੇ ਤਸਕਰੀ ਦੇ 65 ਕੇਸ ਦਰਜ ਹੋਏ ਨੇ। ਫਿਰੋਜ਼ਪੁਰ ਦੇ ਪਿੰਡ ਖਿਲਚੀਆਂ ਕਦੀਮ ਦੀ ਛਿੰਦੋ ਦੇ ਉੱਤੇ ਐਕਸਾਈਜ਼ ਐਕਟ ਦੇ ਤਹਿਤ 9 ਕੇਸ ਦਰਜ ਹੋਏ। ਮੋਗਾ ਜ਼ਿਲ੍ਹੇ ਦੀ ਪਿੰਡ ਡੌਲੇ ਵਾਲਾ ਜਿਹੜੀ ਤਸਕਰਾਂ ਦੀ ਰਾਜਧਾਨੀ ਕਹੀ ਜਾਂਦੀ ਆ, ਇਸ ਪਿੰਡ ਦੇ ਵਿੱਚ 75% ਘਰ ਜਿਹੜੇ ਆ ਜੀ ਉਹ ਸਮਗਲਿੰਗ ਕਰਦੇ ਆ, ਔਰ ਇਸ ਪਿੰਡ ਦੀਆਂ ਔਰਤਾਂ ਦੇ ਉੱਤੇ 80 ਕੇਸ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਦਰਜਨ ਕੇਸ ਜਿਹੜੇ ਆ ਉਹ ਸਮੈਕ ਦੀ ਜਿਹੜੀ ਆ ਜੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਤਸਕਰੀ ਦੇ ਜਿਹੜੇ ਆ ਉਹ ਹੈਗੇ ਆ। ਔਰ ਇਸੇ ਤਰੀਕੇ ਦੇ ਨਾਲ ਦੀ ਮਮਦੋਟ ਦੇ ਅਧੀਨ ਪੈਂਦੇ ਪਿੰਡ ਛਾਂਗਾ ਖੁਰ 4 ਔਰਤਾਂ ਦੇ 10 ਕੇਸ ਐਕਸਾਈਜ਼ ਐਕਟ ਦੇ ਨੇ ਜੀ ਪਿਛਲੇ ਦਹਾਕੇ ਦੇ ਦੌਰਾਨ। ਬਠਿੰਡਾ ਦੇ ਥਾਣਾ ਸੰਗਤ ਦੇ ਵਿੱਚ 26 ਕੇਸ ਤੇ ਥਾਣਾ ਸਦਰ ਚ 16 ਕੇਸ ਦਰਜ ਹੋਏ ਆ ਜੀ। ਜਿਹੜੀਆਂ ਇਹ ਸਮਗਲਿੰਗ ਹੈ ਜੀ ਇਹਦੇ ਵਿੱਚ 20% ਔਰਤਾਂ ਵਿਧਵਾ ਨੇ, 30% ਔਰਤਾਂ ਦੇ ਪਤੀ ਵੀ ਸਮਗਲਿੰਗ ਦੇ ਧੰਦੇ ਦੇ ਵਿੱਚ ਨੇ। ਇਕੱਲੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਇੱਕ ਦਹਾਕੇ ਦੇ ਦੌਰਾਨ ਔਰਤਾਂ ਦੇ ਉੱਤੇ ਸਮਗਲਿੰਗ ਦੇ 160 ਕੇਸ ਦਰਜ ਹੋਏ ਨੇ। ਫਿਰੋਜ਼ਪੁਰ ਦੇ ਵਿੱਚ ਔਰਤਾਂ ਦੇ ਉੱਤੇ ਕਰੀਬ 200 ਦੇ ਕਰੀਬ ਜਿਹੜੇ ਆ ਜੀ ਉਹ ਕੇਸ ਦਰਜ ਹੋਏ ਆ। ਦੁਆਬੇ ਚੋਂ ਜਲੰਧਰ ਦਿਹਾਤੀ ਜਿਹੜਾ ਤੇ ਸ਼ਹੀਦ ਭਗਤ ਸਿੰਘ ਨਗਰ ਅੱਗੇ ਨੇ ਜਿੱਥੇ ਔਰਤਾਂ ਦੇ ਤਸਕਰੀ ਦੇ 500 ਕੇਸ ਦਰਜ ਹੋਏ ਆ। ਬਠਿੰਡਾ ਜ਼ਿਲ੍ਹੇ ਦੇ ਵਿੱਚ ਔਰਤਾਂ ਜਿਹੜੀਆਂ ਨੇ ਜੀ ਉਹ ਸਮਗਲਿੰਗ ਦੇ ਵਿੱਚ 125 ਕੇਸ ਜਿਹੜਾ ਉਹ ਦਰਜ ਕਰਵਾਈ ਬੈਠੀਆਂ ਨੇ। ਔਰ ਇਹ ਜਿਹੜੇ ਅੰਕੜੇ ਨੇ ਜੀ ਉਹ ਬਹੁਤ ਵੱਡਾ ਸਵਾਲ ਖੜਾ ਕਰ ਰਹੇ ਨੇ ਕਿ ਕੀ ਔਰਤ ਜਿਹੜੀ ਆ ਜੀ ਉਹ ਚੁੱਲ੍ਹੇ ਚੌਂਕੇ ਤੋਂ ਬਾਹਰ ਆ ਕੇ ਹੁਣ ਸਮਗਲਿੰਗ ਤੱਕ ਜਿਹੜੀ ਆ ਉਹ ਪਹੁੰਚ ਗਈ ਹੈ। ਔਰ ਕਮ ਸੇ ਕਮ ਪੰਜਾਬ ਵਰਗੇ ਸੂਬੇ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਅੰਕੜੇ ਨੇ ਇਹ ਨਿਰਸੰਦੇਹ ਬਹੁਤ ਵੱਡੀ ਫਿਕਰਮੰਦੀ ਵਾਲੇ ਨੇ। ਬਿਲਕੁਲ ਜੀ, ਗੁਰੂਆਂ ਪੀਰਾਂ ਦੀ ਧਰਤੀ ਆ, ਪਰ ਇਹਨਾਂ ਕੰਮਾਂ ਦੇ ਵਿੱਚ ਔਰਤਾਂ ਦਾ ਬਹੁਤ ਅੱਗੇ ਆਉਣਾ ਨਾ ਉਹ ਸਾਡੀ ਕਮਿਊਨਿਟੀ ਲਈ ਬਹੁਤ ਮਾੜੀ ਗੱਲ ਆ। ਅਤੇ ਅੱਗੇ ਆਪਾਂ ਲੁਧਿਆਣੇ ਦੀ ਜੇ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਇੱਕ ਕਾਰ ਹਾਦਸਾ ਹੋਇਆ ਸੀ ਅਤੇ ਲੋਕਾਂ ਨੇ ਡਰਾਈਵਰ ਨੂੰ ਕੁੱਟ ਕੁੱਟ ਮਾਰਤਾ। ਇਹ
ਬਿਲਕੁਲ ਜੀ, ਦਰਦਨਾਕ ਹਾਦਸਾ ਵਾਪਰਿਆ ਲੁਧਿਆਣਾ ਦੇ ਟਿੱਬਾ ਰੋਡ ਮਹਾਤਮਾ ਇਨਕਲੇਵ ਹੈ, ਉੱਥੇ ਇੱਕ ਵਿਅਕਤੀ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਸੀਗਾ ਜੀ, ਫਾਈਨੈਂਸ ਦਾ ਕੰਮ ਇਹ ਕਰਦਾ ਸੀਗਾ, ਉਹਦੀ ਤੇਜ਼ ਰਫਤਾਰ ਕਾਰ ਸੀਗੀ ਤੇ ਉਹਨੇ ਇੱਥੇ ਬੱਚੇ ਜਿਹੜੇ ਜਾ ਰਹੇ ਸੀ ਸਟਰੀਟ ਦੇ ਉੱਤੇ, ਉਹਨਾਂ ਦੇ ਉੱਤੇ ਕਾਰ ਜਿਹੜੀ ਉਹ ਚੜ ਗਈ ਜਾਂ ਉਹ ਵਿਚਾਲੇ ਆ ਗਏ, ਉਹਦੇ ਨਾਲ ਇੱਕ ਬੱਚਾ ਜਿਹੜਾ ਸੀਗਾ ਜੀ ਉਹਦੀ ਮੌਤ ਹੋ ਗਈ ਥਾਂ, ਇੱਕ ਬੱਚਾ ਸੀਰੀਅਸ ਹਾਲਤ ਦੇ ਵਿੱਚ ਜਿਹੜਾ ਜੀ ਉਹ ਹੈਗਾ। ਇਹਨੇ ਕਾਰ ਆਪਣੀ ਉੱਥੇ ਰੋਕੀ ਤੇ ਜਿਹੜੇ ਰਿਸ਼ਤੇਦਾਰ ਸੀਗੇ ਜੀ ਉਹਨਾਂ ਨੇ ਇਹਦੇ ਬੱਚਿਆਂ ਦੇ ਰਿਸ਼ਤੇਦਾਰ ਤੇ ਬੱਚਿਆਂ ਦੇ ਮਾਪੇ ਜਿਹੜੇ ਸੀਗੇ ਜੀ ਉਹ ਭੱਜ ਕੇ ਆਏ ਔਰ ਉਹਨਾਂ ਨੇ ਕੁੱਟਮਾਰ ਜਿਹੜੀ ਸੀ ਇਸ ਵਿਅਕਤੀ ਦੀ ਕਰਨੀ ਸ਼ੁਰੂ ਕਰ ਦਿੱਤੀ ਔਰ ਇਸ ਕੁੱਟਮਾਰ ਦੇ ਨਾਲ ਚਾਲਕ ਦੀ ਜਿਹੜਾ ਕਾਰ ਚਲਾਉਂਦਾ ਸੀਗਾ ਜੀ ਉਹਦੀ ਮੌਤ ਹੋ ਗਈ। ਪੁਲਿਸ ਜਿਹੜੀ ਹੈ ਜੀ ਉਹ ਇਹ ਕਹਿੰਦੀ ਆ ਕਿ ਦਿਲ ਦਾ ਦੌਰਾ ਪੈਣ ਕਰਕੇ ਮੌਤ ਜਿਹੜੀ ਹੋਈ ਆ, ਜਦੋਂ ਕਿ ਉਹਦੇ ਕੁੱਟਿਆ ਉਹਨੂੰ ਗਿਆ ਜੀ ਬੁਰੇ ਤਰੀਕੇ ਦੇ ਨਾਲ। ਜਿਹੜੇ ਤਿੰਨ ਬੱਚੇ ਉਹ ਫੱਟੜ ਜਿਹੜਾ ਉਹ ਹੋਏ ਆ, ਉਹਦੀ ਬੇਕਾਬੂ ਕਾਰ ਜਿਹੜੀ ਉਹ ਹੋ ਗਈ ਸੀ, ਸੰਜੀਵ ਜਿਹੜਾ ਕਿ ਇਸ ਕਾਰ ਨੂੰ ਚਲਾ ਰਿਹਾ ਸੀਗਾ ਉਹਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਜਿਹੜੀ ਹੈ ਜੀ ਉਹ ਦੱਸੀ ਜਾਂਦੀ ਹੈ। ਜਿਹੜੇ ਸੰਜੀਵ ਦੇ ਰਿਸ਼ਤੇਦਾਰ ਨੇ ਜੀ ਉਹਨਾਂ ਨੇ ਪੁਲਿਸ ਦੀ ਜਿਹੜੀ ਕਹਾਣੀ ਹੈ ਉਹਨੂੰ ਨਕਾਰਿਆ, ਇਹ ਕਹਿ ਕਿ ਉਹਦੇ ਉਹਨਾਂ ਦੇ ਵਿੱਚੋਂ ਜਿਹਨੂੰ ਕਿਉਂਕਿ ਉਹਦੀ ਬੇਟੀ ਦਾ ਵਿਆਹ ਸੀਗਾ ਉਹ ਕਾਰਡ ਵੰਡ ਰਿਹਾ ਸੀ ਉਸ ਟਾਈਮ, ਜਿਹੜੇ ਵਿਅਕਤੀ ਨੂੰ ਉਹ ਇਸ ਏਰੀਆ ਦੇ ਵਿੱਚ ਕਾਰਡ ਦੇ ਕੇ ਤੁਰਿਆ ਉਹਨੂੰ ਵੀ ਕਿਸੇ ਨੇ ਦੱਸਤਾ ਕਿ ਉਹਦੇ ਰਿਸ਼ਤੇਦਾਰ ਦਾ ਕੁਟਾਪਾ ਹੋ ਰਿਹਾ। ਉਹ ਜਿੰਨੀ ਦੇਰ ਨੂੰ ਉੱਥੇ ਗਿਆ ਉਦੋਂ ਤੱਕ ਬਹੁਤ ਸਾਰੇ ਲੋਕ ਜਿਹੜੇ ਸੀਗੇ ਜੀ ਉਹ ਇਕੱਠੇ ਹੋ ਕੇ ਉਹਨਾਂ ਨੇ ਸੰਜੀਵ ਦੀ ਕੁੱਟਮਾਰ ਕੀਤੀ, ਜਿਹਦੇ ਨਾਲ ਉਹਦਾ ਜਿਹੜੀ ਜੀ ਉਹ ਥਾਂ ਮੌਤ ਹੋ ਗਈ। ਪੰਜਾਬ ਦੀਆਂ ਸੜਕਾਂ ਦੇ ਉੱਤੇ ਜਿੰਨੇ ਹਾਦਸੇ ਵਧੇ ਨੇ, ਭਾਵੇਂ ਉਹਦੇ ਵਿੱਚ ਆਹਮੋ ਸਾਹਮਣੀ ਟੱਕਰ ਨੇ ਜਾਂ ਫਿਰ ਇਸ ਤਰ੍ਹਾਂ ਦੀ ਜਿਹੜੀ ਕਹਾਣੀ ਹੈ ਜੀ ਉੱਥੇ ਆਹੀ ਕੁਛ ਜਿਹੜਾ ਜੀ ਉਹ ਵਾਪਰਦਾ। ਅਕਸਰ ਇਹ ਗੱਲ ਜਿਹੜੀ ਹੈ ਜੀ ਸਵਾਲ ਉਠਾਇਆ ਜਾਂਦਾ ਹੈ ਕਿ ਜਦੋਂ ਹਾਦਸਾ ਹੁੰਦਾ ਹੈ ਤੇ ਡਰਾਈਵਰ ਜਾਂ ਤਾਂ ਵਹੀਕਲ ਲੈ ਕੇ ਉੱਥੋਂ ਭੱਜ ਜਾਂਦਾ ਜਾਂ ਵਹੀਕਲ ਛੱਡ ਕੇ ਉੱਥੇ ਭੱਜ ਜਾਂਦਾ, ਉਹਦਾ ਰੀਜ਼ਨ ਕੀ ਹੈ ਜੀ? ਉਹਦਾ ਰੀਜ਼ਨ ਆਹੀ ਹੈ ਕਿ ਜੇ ਉਹ ਮੰਨ ਲਓ ਉੱਥੇ ਮਦਦ ਕਰਨ ਲਈ ਉਤਰੇ ਤਾਂ ਫਿਰ ਇਹ ਨਹੀਂ ਪਤਾ ਕਿ ਭੀੜ ਨੇ ਜਿਹੜਾ ਜੀ ਉਹਦੇ ਹਾਲਾਤ ਕੀ ਬਣਾ ਦੇਣੇ ਨੇ ਜਿਹੋ ਜਿਹੇ ਸੰਜੀਵ ਦੇ ਬਣਾ ਤੇ। ਬਿਲਕੁਲ ਜੀ, ਚੋਰ ਚੱਕਿਆਂ ਨੂੰ ਬੇਸ਼ੱਕ ਜਿੰਨੀ ਮਰਜ਼ੀ ਬਣਾ ਦੇ ਦਿਆ ਕਰਨ, ਤੇ ਗੱਲ ਤੇ ਵੈਸੇ ਇਹ ਵੀ ਮਾੜੀ ਆ ਪਰ ਆਪ ਕੁੱਟ ਕੁੱਟ ਕੇ ਮਾਰਨਾ ਬੜੀ ਮਾੜੀ ਗੱਲ ਆ। ਅੱਗੇ ਆਪਾਂ ਕਾਲਜਾਂ ਤੇ ਯੂਨੀਵਰਸਿਟੀਆਂ ਦੀ ਗੱਲ ਕਰਦੇ ਆ, ਉਸ ਦੇ ਵਿੱਚ ਵੀ ਪੰਜਾਬੀ ਬਗਾਨੀ ਹੋਈ। ਕੱਲ ਗੱਲ ਜਿਹੜੀ ਦੀ ਕੱਲ ਦੇ ਸੀਗੀ ਕਿ ਜਿਹੜੀ ਪੰਜਾਬੀ ਆ ਉਹ ਪਲੱਸ ਟੂ ਤੱਕ ਜਿਹੜੀ ਆ ਜੀ ਮਾਪੇ ਉਹ ਮੂੰਹ ਸਿਰ ਵੱਟਣ ਲੱਗੇ ਆ ਕਿ ਉਹਨਾਂ ਦੇ ਬੱਚੇ ਜਿਹੜੇ ਆ ਉਹ ਨਾ ਪੜ੍ਹਨ ਪੰਜਾਬੀ, ਜਿਹਦੇ ਕਰਕੇ ਪੰਜਾਬੀ ਬੋਲੀ ਪੰਜਾਬ ਦੇ ਵਿੱਚ ਜਿਹੜੀ ਆ ਉਹ ਬੇਗਾਨੀ ਹੁੰਦੀ ਜਾ ਰਹੀ ਆ। ਸਕੂਲ ਪੱਧਰ ਦੇ ਉੱਤੇ ਪੰਜਾਬੀ ਭਾਸ਼ਾ ਦੀ ਮਾੜੀ ਹਾਲਤ ਹੈ, ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਵੀ ਪੰਜਾਬੀ ਭਾਸ਼ਾ ਦੀ ਜਿਹੜੀ ਸਥਿਤੀ ਆ ਉਹ ਤਸੱਲੀ ਵਾਲੀ ਨਹੀਂ। ਪਿਛਲੇ ਇੱਕ ਦਹਾਕੇ ਦੇ ਦੌਰਾਨ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਪੱਧਰ ਤੱਕ ਪੰਜਾਬੀ ਸਾਹਿਤ ਪੜ੍ਹਨ ਵਾਲਿਆਂ ਦੀ ਗਿਣਤੀ ਅੱਧੀ ਨਹੀਂ ਰਹੀ, ਬਲਕਿ ਪਿਛਲੇ 15 ਸਾਲਾਂ ਤੋਂ ਇਸ ਵਿਸ਼ੇ ਦੇ ਉੱਤੇ ਟੀਚਰ ਦੀ ਪੱਕੀ ਭਰਤੀ ਵੀ ਨਹੀਂ ਹੋਈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵੱਲੋਂ ਗ੍ਰੈਜੂਏਟ ਕੋਰਸਾਂ ਦੇ ਵਿੱਚ ਪੰਜਾਬੀ ਲਾਜ਼ਮੀ ਕੀਤੀ ਹੋਈ ਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵੱਲੋਂ ਪੰਜਾਬੀ ਜਾਂ ਫਿਰ ਪੰਜਾਬ ਹਿਸਟਰੀ ਐਂਡ ਕਲਚਰ ਕੋਈ ਇੱਕ ਵਿਸ਼ਾ ਪੜ੍ਹਨ ਦੀ ਛੋਟ ਹੈ, ਪਰ ਪੰਜਾਬੀ ਸਾਹਿਤ ਨੂੰ ਚੋਣਵੇਂ ਵਿਸ਼ੇ ਵਜੋਂ ਪੜ੍ਹਨ ਦਾ ਰੁਝਾਨ ਜਿਹੜਾ ਜੀ ਉਹ ਘੱਟਦਾ ਜਾ ਰਿਹਾ। ਪੰਜਾਬੀ ਯੂਨੀਵਰਸਿਟੀ ਚ ਸਾਲ 2007 ਦੇ ਵਿੱਚ 13,725 ਸਟੂਡੈਂਟ ਜਿਹੜੇ ਸੀ ਪੰਜਾਬੀ ਨੂੰ ਚੋਣਵੇਂ ਵਿਸ਼ੇ ਵਜੋਂ ਪੜ੍ਹ ਰਹੇ ਸੀਗੇ, ਪਰ ਹੁਣ ਇਹ ਵਿਸ਼ਾ ਪੜ੍ਹਨ ਵਾਲਿਆਂ ਦੇ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਆ ਉਹ 12,500 ਜਿਹੜੀ ਆ ਉਹ ਰਹਿ ਗਈ ਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਹ ਅੰਕੜਾ 12,425 ਤੋਂ 12,000, ਜਦਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ 14,000 ਤੋਂ 13,000 ਦੇ ਉੱਤੇ ਜਿਹੜਾ ਜੀ ਉਹ ਚਲੇ ਗਿਆ। ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹਦੇ ਵੱਲੋਂ ਕਾਲਜਾਂ ਦੀ ਗਿਣਤੀ 182 ਤੋਂ 196 ਕਰਨ ਤੇ ਪਟਿਆਲਾ ਯੂਨੀਵਰਸਿਟੀ ਦੇ ਵੱਲੋਂ 110 ਤੋਂ 278 ਕਰਨ ਦੇ ਬਾਵਜੂਦ ਪੰਜਾਬੀ ਵਿਸ਼ਾ ਪੜ੍ਹਨ ਵਾਲੇ ਜਿਹੜੇ ਸਟੂਡੈਂਟ ਨੇ ਉਹਨਾਂ ਦੀ ਗਿਣਤੀ ਘਟੀ ਹੈ। ਪੰਜਾਬੀ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਨੇ ਉਹ ਇਹ ਕਹਿੰਦੇ ਨੇ ਕਿ ਪੰਜਾਬੀ ਦੇ ਵਿਦਿਆਰਥੀਆਂ ਦੀ ਗਿਣਤੀ ਹੋਰ ਵਿਸ਼ੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਵਾਂਗ ਵਧੀ ਨਹੀਂ। ਪ੍ਰਾਈਵੇਟ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵੱਲੋਂ ਪੰਜਾਬੀ ਨੂੰ ਇੱਕ ਜਿਹੜਾ ਦੀ ਚੋਣਵੇਂ ਵਿਸ਼ੇ ਵਜੋਂ ਇਸ ਕਰਕੇ ਨਹੀਂ ਪੜ੍ਹਾ ਰਹੇ ਕਿਉਂਕਿ ਵਿਦਿਆਰਥੀ ਸਿਰਫ ਉਹਨਾਂ ਕੋਰਸਾਂ ਵੱਲ ਧਿਆਨ ਦਿੰਦੇ ਆ ਜਿਹਦੇ 'ਚ ਉਹਨਾਂ ਨੂੰ ਰੁਜ਼ਗਾਰ ਮਿਲੇ। ਚੰਡੀਗੜ੍ਹ ਯੂਨੀਵਰਸਿਟੀ ਦੇ ਚਾਂਸਲਰ ਜਿਹੜੇ ਨੇ ਉਹ ਇਹ ਕਹਿੰਦੇ ਨੇ ਕਿ ਪੰਜਾਬੀ ਪੜ੍ਹਨ ਵਾਲੇ ਘੱਟਦੇ ਜਾ ਰਹੇ ਆ, ਇਹਦੇ ਲਈ ਪ੍ਰਾਈਵੇਟ ਯੂਨੀਵਰਸਿਟੀਆਂ ਭਾਸ਼ਾ ਦਾ ਕੋਈ ਕੋਰਸ ਨਹੀਂ ਕਰਵਾਉਂਦੀਆਂ ਔਰ ਪੰਜਾਬ ਯੂਨੀਵਰਸਿਟੀ ਪੰਜਾਬੀ ਵਿਭਾਗ ਦੇ ਮੁਖੀ ਜਿਹੜੇ ਨੇ ਜੀ ਉਹ ਇਹ ਕਹਿੰਦੇ ਨੇ ਕਿ ਦੁੱਖ ਦੀ ਗੱਲ ਹੈ ਕਿ ਚੰਗੇ ਵਿਦਿਆਰਥੀ ਹੀ ਪੰਜਾਬੀ ਨਹੀਂ ਜਿਹੜਾ ਉਹ ਪੜ੍ਹ ਰਹੇ। ਉਹ ਕਹਿੰਦੇ ਕਿ ਉਹਨਾਂ ਨੂੰ ਵਿਭਾਗ 'ਚ ਪੜ੍ਹਾਉਣ ਲਈ ਢੁੱਕਵਾਂ ਉਮੀਦਵਾਰ ਹੀ ਨਹੀਂ ਜਿਹੜਾ ਜੀ ਉਹ ਮਿਲ ਰਿਹਾ।
ਕੁਛ ਲੋਕ ਇਹ ਸੋਚਦੇ ਹੋਣਗੇ ਕਿ ਜੇ ਵਿਸ਼ਾ ਨਹੀਂ ਪੜਿਆ ਜਾ ਰਿਹਾ ਤੇ ਏਡਾ ਕੀ ਹੈ, ਪਰ ਇਹਦੇ ਨਾਲ ਜਿਹੜਾ ਸਭ ਤੋਂ ਵੱਡਾ ਜਿਹੜਾ ਦੀ ਉਹ ਫਰਕ ਪੈਣਾ ਉਹ ਪੰਜਾਬੀ ਸਾਹਿਤ ਜਿਹੜਾ ਦੀ ਆਉਂਦੇ ਦਿਨਾਂ ਦੇ ਦੌਰਾਨ ਤਕਰੀਬਨ ਅਣਗੌਲਿਆ ਜਿਹੜਾ ਦੀ ਉਹ ਹੋਜੂਗਾ। ਜੇ ਉਹ ਤੋਂ ਉੱਪਰ ਦੀ ਗੱਲ ਕਰੀਏ ਤਾਂ ਜਿਹੜਾ ਮੇਨ ਧਾਰਮਿਕ ਗ੍ਰੰਥ ਹੈ ਗੁਰੂ ਗ੍ਰੰਥ ਸਾਹਿਬ ਉਹ ਗੁਰਮੁਖੀ ਦੇ ਵਿੱਚ ਹੈ। ਸੋ ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਕਿਸ ਪਾਸੇ ਵੱਲ ਨੂੰ ਕਹਾਣੀ ਜਿਹੜੀ ਹੈ ਜੀ ਆਉਂਦੇ ਦਹਾਕਿਆਂ ਦੇ ਦੌਰਾਨ ਤੁਰ ਪਊਗੀ। ਕਹਾਣੀ ਤਾਂ ਜੀ ਤੁਰ ਪਈ ਆ, ਪਰ ਅਸੀਂ ਪੰਜਾਬੀ ਲੋਕ ਹਾਂ ਜਿਹੜੇ, ਸਾਡੇ ਵਿੱਚ ਅਵੇਅਰਨੈਸ ਦੀ ਬਹੁਤ ਘੱਟ ਆ, ਅਸੀਂ ਬਹੁਤ ਦੇਰ ਬਾਅਦ ਜਾਗਦੇ ਹਾਂ ਜਿਹੜੀ ਤੁਸੀਂ ਗੱਲ ਕਹੀ ਆ। ਅਤੇ ਅੱਗੇ ਆਪਾਂ ਦਿਆਲ ਸਿੰਘ ਮਜੀਠੀਆ ਦੇ ਕਾਲਜ ਦੀ ਜੇ ਗੱਲ ਕਰੀਏ ਤਾਂ ਉਹ ਮਾਮਲਾ ਉਸੇ ਤਰ੍ਹਾਂ ਭੱਕ ਰਿਹਾ ਆ ਨਾਂ ਬਦਲਣੇ ਦਾ, ਅਤੇ ਇਹਦਾ ਅਖੀਰ ਵਿੱਚ ਹੋਊਗਾ ਕੀ? ਦੇਖੋ ਜੀ, ਅਜੇ ਤਾਂ ਜਿੱਥੇ ਕਹਾਣੀ ਆ ਕੇ ਖੜ ਗਈ ਆ, ਜਿਹੜੀਆਂ ਕਮ ਸੇ ਕਮ ਪੰਜਾਬ ਦੀਆਂ ਸਿਆਸੀ ਧਿਰਾਂ ਨੇ, ਕੋਈ ਵੀ ਹੋਣ ਜੀ ਉਹ ਸੱਤਾਧਾਰੀ ਹੋਣ ਵਿਰੋਧੀ ਧਿਰਾਂ ਜਿਹੜੀਆਂ ਹੋਣ, ਉਹਨਾਂ ਨੂੰ ਇੱਕਜੁੱਟਤਾ ਕਮ ਸੇ ਕਮ ਇਸ ਮਸਲੇ ਦੇ ਉੱਤੇ ਜਿਹੜੀ ਆ ਉਹ ਬਣਾਉਣੀ ਚਾਹੀਦੀ ਆ। ਕਿਉਂਕਿ ਬੇਸ਼ੱਕ ਜਿਹੜੇ ਪੰਜਾਬੀ ਲੇਖਕ ਨੇ ਉਹਨਾਂ ਦੀ ਧਾਰੀ ਚੁੱਪ ਕਾਇਮ ਹੈ, ਉਹ ਨਹੀਂ ਇਸ ਮਾਮਲੇ ਦੇ ਉੱਤੇ ਜਿਹੜਾ ਜੀ ਅਜੇ ਵੀ ਬੋਲ ਰਹੇ। ਪੰਜਾਬੀ ਕਲਾਕਾਰਾਂ ਦੇ ਵੱਲੋਂ ਕੋਈ ਹਾਹ ਦਾ ਨਾਰਾ ਜਿਹੜਾ ਜੀ ਅਜੇ ਤੱਕ ਨਹੀਂ ਆਇਆ ਇਸ ਮਾਮਲੇ ਦੇ ਉੱਤੇ, ਪਰ ਅਸਲ ਦੇ ਵਿੱਚ ਨਾ ਸਿਆਸੀ ਦਬਾਅ ਜਿਹੜਾ ਨਾ ਜੀ ਉਹਨੇ ਕੰਮ ਕਰਨਾ। ਪਿਛਲੇ ਦਿਨ ਕੁਛ ਇੰਟਲੈਕਚੁਅਲ ਵਰਗ ਨੇ ਜਿਹਦੇ ਵਿੱਚ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਵਰਗੇ ਲੋਕ ਸ਼ਾਮਿਲ ਨੇ, ਕੁਛ ਪੱਤਰਕਾਰ ਉਹਨਾਂ ਦੇ ਨਾਲ ਸ਼ਾਮਿਲ ਨੇ, ਪਰ ਹੈਰਾਨੀ ਦੀ ਗੱਲ ਹੈ ਜੀ ਇਹ 6 ਨਾਮ ਨੇ ਤਕਰੀਬਨ, 6 ਤੋਂ ਉੱਪਰ ਨੀ ਇਹ ਵਧਿਆ ਜੀ। ਅਜੇ ਸ਼ਾਇਦ ਹੋ ਸਕਦਾ ਜੀ ਇਹ ਉਡੀਕਦੇ ਹੋਣ ਕਿ ਇਹ ਤੋਂ ਅਗਲਾ ਜਦੋਂ ਕਿਤੇ ਜਿਹਨਾਂ ਯੂਨੀਵਰਸਿਟੀਜ਼ ਦੇ ਆਪਾਂ ਗੱਲ ਕੀਤੇ ਆ, ਤੇ ਹੋ ਸਕਦਾ ਕੱਲ ਨੂੰ ਇਹ ਜਿਹੜੇ ਗੁਰੂਆਂ ਦੇ ਨਾਮ ਤੇ ਯੂਨੀਵਰਸਿਟੀ ਆ ਜੀ ਉਹ ਦੀਨ ਦਿਆਲ ਉਪਾਧਿਆਏ ਯੂਨੀਵਰਸਿਟੀ ਜਿਹੜੀ ਹੈ ਜੀ ਉਹ ਬਣ ਜਾਵੇ, ਏਦਾਂ ਦਾ ਕੁਛ ਜਿਹੜਾ ਜੀ ਉਹ ਹੋ ਜਾਵੇ, ਉਦੋਂ ਤੱਕ ਇਹ ਲੋਕ ਸ਼ਾਇਦ ਨਹੀਂ ਜਾਗਣਗੇ। ਜਿਹੜਾ ਦਿਆਲ ਸਿੰਘ ਕਾਲਜ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਕਾਲਜ ਦੀ ਗਵਰਨਿੰਗ ਬਾਡੀ ਜਿਹੜੀ ਹੈ ਜੀ ਉਹਨੇ ਇਹ ਗੱਲ ਕਹੀ ਹੈ ਕਿ ਬੰਦੇ ਮਾਤਰਮ ਮਹਾਂ ਵਿਦਿਆਲਾ ਜਿਹੜਾ ਨਾਮ ਰੱਖਿਆ ਗਿਆ, ਉਹਨਾਂ ਕਿਹਾ ਕਿ ਫੈਸਲਾ ਗਵਰਨਿੰਗ ਬਾਡੀ ਨੇ ਸਰਬਸੰਮਤੀ ਦੇ ਨਾਲ ਲਿਆ ਸੀਗਾ, ਤੇ ਇਹਦੇ ਵਿੱਚ ਕੁਝ ਵੀ ਗੈਰ ਕਾਨੂੰਨੀ ਨਹੀਂ। ਜਿਹੜਾ ਕਾਲਜ ਦੇ ਚੇਅਰਮੈਨ ਹੈ ਸਿਨਾ ਉਹਨੇ ਇਹ ਗੱਲ ਕਹੀ ਆ ਕਿ ਸੁਖਬੀਰ ਸਿੰਘ ਬਾਦਲ ਜਿਹਨੇ ਪ੍ਰਧਾਨ ਮੰਤਰੀ ਨੂੰ ਲਿਖੀ ਹੈ ਇਸ ਮਾਮਲੇ 'ਚ ਦਖਲ ਵੀ ਕਿਹਾ, ਉਹਨੇ ਕਿਹਾ ਕਿ ਕਾਲਜ ਦਾ ਨਾਮ ਮੁੜ ਕੇ ਪਹਿਲਾਂ ਵਾਲਾ ਰੱਖਿਆ ਜਾ ਸਕੇ, ਉਹਨੇ ਕਿਹਾ ਕਿ ਸਿਆਸਤਦਾਨਾਂ ਨੂੰ ਇਸ ਵਿਸ਼ੇ ਦੇ ਉੱਤੇ ਨਿਰਪੱਖ ਫੋਰਮ ਦੇ ਵਿੱਚ ਡਿਬੇਟ ਕਰਨ ਦਾ ਸੱਦਾ ਜਿਹੜਾ ਜੀ ਉਹ ਦਿੱਤਾ। ਹੁਣ ਸਵਾਲ ਜਿਹੜਾ ਜੀ ਇਹ ਹੈ ਕਿ ਜਦੋਂ ਇਹ ਕਹਿ ਰਹੇ ਆ ਕਿ ਉਹਦੇ ਡਿਬੇਟ ਦੇ ਵਿੱਚ ਆ, ਹੁਣ ਡਿਬੇਟ ਦੇ ਵਿੱਚ ਤਾਂ ਇੱਥੋਂ ਵੀ ਕਿਸੇ ਨੇ ਨਹੀਂ ਜਾਣਾ ਜੀ, ਇਹ ਤਾਂ ਚਿੱਠੀਆਂ ਲਿਖਣ ਜੋਗੇ ਨੇ ਜੀ, ਈਮੇਲ ਦੇ ਟਾਈਮ ਦੇ ਉੱਤੇ ਵੀ ਚਿੱਠੀ ਜਿਹੜੀ ਉਹ ਲਿਖਦੇ ਆ ਕਿ ਚਿੱਠੀ ਜਿਹੜੀ ਉਹ ਪਹੁੰਚੂਗੀ ਫਿਰ ਉਹਨੂੰ ਜਿਹੜਾ ਉਹ ਖੋਲਿਆ ਜਾਊਗਾ। ਇਹ ਤਾਂ ਤੁਰੰਤ ਇਸ ਮਾਮਲੇ ਦੇ ਉੱਤੇ ਜੇ ਹੋ ਸਕੇ ਪੋਸੀਬਲ, ਹੋ ਨਹੀਂ ਸਕਣਾ ਕਿ ਸਾਰੀਆਂ ਧਿਰਾਂ ਜਿਹੜੀਆਂ ਜੀ ਜੇ ਉਹ ਇਕੱਠੀਆਂ ਹੁੰਦੀਆਂ ਨੇ ਤਾਂ ਇਹ ਜਿਹੜਾ ਜੀ ਇਹਨੂੰ ਰੋਕਿਆ ਜਾਣਾ ਚਾਹੀਦਾ। ਜੇ ਇਹ ਕਿਹਾ ਜਾ ਰਿਹਾ ਕਿ ਗੈਰ ਕਾਨੂੰਨੀ ਨਹੀਂ, ਇਹ ਗੈਰ ਕਾਨੂੰਨੀ ਹੈ, ਉਹਦਾ ਰੀਜ਼ਨ ਹੈ ਇੱਕ, ਦਿਆਲ ਸਿੰਘ ਜਿਹੜੇ ਮਜੀਠੀਆ ਸਨ ਜਿਹਨਾਂ ਨੇ ਇਹ ਜ਼ਮੀਨ ਦਿੱਤੀ ਸੀਗੀ ਜਦੋਂ 1978 ਦੇ ਵਿੱਚ ਇਹ ਦਿਆਲ ਸਿੰਘ ਕਾਲਜ ਜਿਹੜਾ ਦਿੱਲੀ ਯੂਨੀਵਰਸਿਟੀ ਦੇ ਅੰਡਰ ਆਉਂਦਾ ਹੈ ਤਾਂ ਉਹਦੇ ਵਿੱਚ ਇਹ ਸਾਈਨ ਜਿਹੜੇ ਦੀ ਉਹ ਹੋਏ ਹੋਏ ਨੇ ਕਿ ਕਰੀਬ 11 ਏਕੜ ਦੇ ਜਿਹੜੀ ਜ਼ਮੀਨ ਹੈ ਇਸ ਦਿਆਲ ਸਿੰਘ ਕਾਲਜ ਜਿਹਦੇ ਵਿੱਚ ਬਣਿਆ ਹੋਇਆ, ਇਹ ਸਾਰੀ ਦੀ ਸਾਰੀ ਦਿੱਲੀ ਯੂਨੀਵਰਸਿਟੀ ਨੂੰ ਇਸ ਸ਼ਰਤ ਦੇ ਉੱਤੇ ਟ੍ਰਾਂਸਫਰ ਕੀਤੀ ਜਾ ਰਹੀ ਹੈ ਕਿ ਇਹਦਾ ਨਾਮ ਨਹੀਂ ਬਦਲਿਆ ਜਾਊਗਾ, ਇਹਦਾ ਨਾਮ ਦਿਆਲ ਸਿੰਘ ਕਾਲਜ ਹੀ ਰੱਖਿਆ ਜਾਊਗਾ। ਲੀਗਲੀ ਤੌਰ ਦੇ ਉੱਤੇ ਇਹਦੀ ਜਿਹੜੀ ਹੈ ਜੀ ਉਹ ਕਾਰਵਾਈ ਸਾਰਿਆਂ ਨੂੰ ਇਕੱਠੇ ਹੋ ਕੇ ਕਰਨੀ ਚਾਹੀਦੀ। ਜੇ ਨਾ ਕੀਤੀ ਇਹ ਵੰਦੇ ਮਾਤਰਮ ਜਿਹੜਾ ਜੀ ਉਹ ਬਣ ਗਿਆ, ਵੰਦੇ ਮਾਤਰਮ ਦੇ ਨਾਲ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਾ, ਕੋਈ ਰੱਖਣਾ ਚਾਹੁੰਦਾ ਰੱਖੀ ਜਾਵੇ, ਨਵੇਂ ਕਾਲਜ ਬਣਾ ਲੈਣ ਤੇ ਉਹਨਾਂ ਦਾ ਨਾਮ ਵੰਦੇ ਮਾਤਰਮ ਜਿਹੜਾ ਜੀ ਉਹ ਕਰ ਲੈਣ ਰੱਖ ਲੈਣ, ਇਹਦੇ ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਊਗਾ। ਜਿਸ ਐਜੂਕੇਸ਼ਨ ਨੂੰ ਵਧਾਉਣ ਦੇ ਵਾਸਤੇ ਦਿਆਲ ਸਿੰਘ ਹੋਰਾਂ ਨੇ, ਦਿਆਲ ਸਿੰਘ ਮਜੀਠੀਆ ਹੋਰਾਂ ਨੇ ਜਿਹੜੀ ਜੀ ਆਪਣੀ ਜ਼ਮੀਨ ਜਿਹੜੀ ਸੀ ਉਹ ਮੁਫ਼ਤ ਦਿੱਤੀ, ਇਹਨੂੰ ਦਿੱਤੀ, ਦਿਆਲ ਸਿੰਘ ਕਾਲਜ ਜਿਹੜਾ ਪਾਕਿਸਤਾਨ ਦੇ ਵਿੱਚ ਸਥਿਤ ਹੈ ਉਹਨੂੰ ਦਿੱਤੀ, ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ 'ਚ ਹੈ ਜੀ ਉਹ ਸਾਰੀ ਜਗ੍ਹਾ ਦਿਆਲ ਸਿੰਘ ਮਜੀਠੀਆ ਹੋਰਾਂ ਦੀ ਆ, ਟ੍ਰਿਬਿਊਨ ਗਰੁੱਪ ਦਿਆਲ ਸਿੰਘ ਮਜੀਠੀਆ ਹੋਰਾਂ ਨੇ ਜਿਹੜਾ ਜੀ ਸਥਾਪਿਤ ਕੀਤਾ, ਪੰਜਾਬ ਨੈਸ਼ਨਲ ਬੈਂਕ ਉਹਨਾਂ ਨੇ ਜਿਹੜਾ ਜੀ ਉਹ ਸਥਾਪਿਤ ਕੀਤਾ। ਇਹਦਾ ਮਤਲਬ ਇਹ ਹੈ ਜੀ ਕਿ ਜਿਸ ਵਿਅਕਤੀ ਨੇ ਦੂਰ ਅੰਦੇਸ਼ੀ ਤੋਂ ਕੰਮ ਲੈਂਦਿਆਂ ਲੋਕਾਂ ਦੇ ਵਾਸਤੇ, ਆਮ ਲੋਕਾਂ ਦੇ ਵਾਸਤੇ ਐਜੂਕੇਸ਼ਨ ਦੇ ਰਾਹ ਖੋਲ੍ਹੇ, ਉਹਨੇ ਆਮ ਲੋਕਾਂ ਦੇ ਵਾਸਤੇ ਨੌਕਰੀਆਂ ਦੇ ਰਾਹ ਖੋਲ੍ਹੇ, ਉਸ ਬੰਦੇ ਨੂੰ ਇਤਿਹਾਸ ਦੇ ਵਿੱਚ ਯਾਦ ਰੱਖਣ ਦੀ ਬਜਾਏ ਉਹਦੇ ਉੱਤੇ ਪੋਚਾ ਫੇਰਨ ਦੇ ਇਹ ਯਤਨ ਨੇ। ਜੇ ਸੁਚੇਤ ਹੁਣ ਵੀ ਜਿਹੜਾ ਜੀ ਉਹ ਨਾ ਹੋਏ ਤੇ ਫਿਰ ਤਾਂ ਜਿਹੜੇ ਜਦੋਂ ਬਾਗ ਉੱਜੜ ਗਏ ਉਦੋਂ ਬਾਅਦ ਤਾਂ ਫਿਰ ਬੋਲਣ ਦਾ ਕੋਈ ਫਾਇਦਾ ਨਹੀਂ। ਇਹ ਵਿਸ਼ੇ ਜੀ ਆਪਾਂ ਰੱਖ ਲੈਂਦੇ ਹੁੰਦੇ ਹਾਂ ਪੋਲਿਟਿਕਸ ਕਰਨ ਦੇ, ਜਦੋਂ ਵੋਟਾਂ ਹੁੰਦੀਆਂ ਉਦੋਂ ਜ਼ਰੂਰ ਇਹ ਮਸਲੇ ਆਇਆ ਕਰਨਗੇ, ਪਰ ਟਾਈਮ ਸਿਰ ਅਸੀਂ ਬਹੁਤ ਘੱਟ ਕਰਦੇ ਹਾਂ। ਅਤੇ ਅੱਗੇ ਆਪਾਂ ਧਰਮ ਪਰਿਵਰਤਨ ਦੀਆਂ ਖਬਰਾਂ ਸੁਣਦੇ ਹਾਂ।
ਆ ਪਹਿਲਾਂ ਵੀ ਜਦੋਂ ਰਾਮ ਰਹੀਮ ਫੜਿਆ ਬੜਾ ਕੁਛ ਹੋਇਆ ਸੀਗਾ, ਅਤੇ ਹੁਣ ਵੀ ਜਿਹੜੀ ਧਰਮ ਪਰਿਵਰਤਨ ਦੀ ਧਮਕੀ ਦਿੱਤੀ ਗਈ ਆ, ਉਹ ਮਾਮਲਾ ਅਕਾਲ ਤਖ਼ਤ 'ਤੇ ਪਹੁੰਚਿਆ? ਐਕਚੁਅਲੀ ਜੀ, ਇਹ ਮਾਮਲਾ ਗੁਰਦੁਆਰਾ ਮਾਧੋ ਸਰ ਬਰਾੜ ਦਾ ਹੈ। ਇੱਥੇ 15 ਕਰਮਚਾਰੀ ਜਿਹੜੇ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਨੌਕਰੀਓਂ ਬਰਖਾਸਤ ਕਰ ਦਿੱਤਾ ਗਿਆ ਸੀਗਾ। ਇਹ ਕਿਹਾ ਗਿਆ ਸੀਗਾ ਕਿ ਪਹਿਲਾਂ ਜ਼ਿਆਦੇ ਰੱਖ ਲਏ ਗਏ ਜੀ, ਕਿ 27 ਕਰਮਚਾਰੀ ਸੀਗੇ, 3.5 ਲੱਖ ਰੁਪਈਏ ਦੀਆਂ ਤਨਖਾਹਾਂ ਸੀਗੀਆਂ, ਜਦੋਂ ਕਿ ਕਿਹਾ ਇਹ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਕੜੇ ਨੇ ਕਿ ਇਹਦੀ ਜਿਹੜੀ ਆਮਦਨ ਹੈ ਉਹ 1.5 ਲੱਖ ਰੁਪਈਆ ਹੈ, ਤੇ 1.5 ਲੱਖ ਰੁਪਈਆ ਉਹਨਾਂ ਨੂੰ ਜਿਹੜਾ ਜੀ ਉਹ ਪੱਲਿਓਂ ਪੈ ਰਿਹਾ ਸੀਗਾ। ਇਸ ਕਰਕੇ ਇਹਨਾਂ ਦੀਆਂ ਨੌਕਰੀਆਂ ਜਿਹੜੀਆਂ ਜੀ ਉਹ ਜਾਂਦੀਆਂ ਲੱਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਸਿਆਣਪ ਤੋਂ ਕੰਮ ਲੈਣਾ ਚਾਹੀਦਾ ਸੀਗਾ, ਜੇ ਉੱਥੋਂ ਨਹੀਂ ਗਿਆ ਤੇ ਉਹ ਜਿਹੜੀਆਂ ਭਰਤੀਆਂ ਤਾਂ ਬਾਕੀ ਜਗ੍ਹਾ ਵੀ ਕਰਦੇ ਆ, ਇਹਨਾਂ ਨੂੰ 15 ਜਾਣਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਐਡਜਸਟ ਕਰਦੇ ਕਿਸੇ ਜਗ੍ਹਾ ਦੇ ਉੱਤੇ, ਤੇ ਉਹ ਉਹਨਾਂ ਦੀ ਨੌਕਰੀ ਖੋਣੀ ਗਲਤ ਸੀ। ਪਰ ਜੋ ਸਟੈਪ ਇਹਨਾਂ 15 ਜਾਣਿਆਂ ਨੇ ਲਿਆ, ਇਹਨਾਂ ਨੇ ਇਹ ਕਹਿਤਾ ਕਿ ਜੇ ਉਹਨਾਂ ਦੀ ਗੱਲ ਜਿਹੜੀ ਆ ਜੀ ਉਹ ਨਹੀਂ ਮੰਨੀ ਜਾਂਦੀ ਤਾਂ 27 ਤਰੀਕ ਨੂੰ ਉਹ ਅਕਾਲ ਤਖ਼ਤ ਦੇ ਮੂਹਰੇ ਜਾ ਕੇ ਆਪਣੀ ਕਕਾਰ ਉੱਥੇ ਲਾ ਕੇ ਰੱਖ ਦੇਣਗੇ ਤੇ ਮਾਫ਼ੀ ਮੰਗ ਲੈਣਗੇ ਤੇ ਕਿਸੇ ਹੋਰ ਧਰਮ ਦੇ ਵਿੱਚ ਸ਼ਾਮਲ ਹੋ ਜਾਣਗੇ। ਇਹ ਇਹਨਾਂ ਦਾ ਰੋਸ ਕਰਨ ਦਾ ਤਰੀਕਾ ਬਿਲਕੁਲ ਜਿਹੜਾ ਜੀ ਉਹ ਨਜਾਇਜ਼ ਕਿਹਾ ਜਾ ਸਕਦਾ ਜੀ। ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਰੋਸ ਕਰਨ ਦਾ ਤਰੀਕਾ ਮੰਨਿਆ ਹੀ ਨਹੀਂ ਜਾ ਸਕਦਾ। ਇਹ ਕੁਛ ਵੀ ਹੋਰ ਜਿਹੜਾ ਜੀ ਉਹ ਗੱਲ ਕਰਦੇ, ਫਿਰ ਇਹ ਆ ਕਿ ਜੇ ਕਕਾਰ ਤੁਸੀਂ ਪਾਏ ਨੇ ਤੇ ਉਹ ਸਿਰਫ ਨੌਕਰੀ ਦੇ ਕਰਕੇ ਪਾਏ ਸੀਗੇ, ਹੁਣ ਇਹ ਲੈ ਕੇ ਗਏ ਨੇ ਜੀ ਇਸ ਮਾਮਲੇ ਨੂੰ ਅਕਾਲ ਤਖ਼ਤ ਦੇ ਜਥੇਦਾਰ ਦੇ ਕੋਲੇ। ਉਹਨਾਂ ਨੂੰ ਇੱਕ ਮੰਗ ਪੱਤਰ ਜਿਹੜਾ ਜੀ ਉਹ ਦਿੱਤਾ ਕਿ ਉਹਨਾਂ ਨੂੰ ਨੌਕਰੀ ਦੇ ਉੱਤੇ ਬਹਾਲ ਕਰਾਇਆ ਜਾਏ, ਨਹੀਂ ਤਾਂ ਫਿਰ ਉਹਨਾਂ ਨੇ ਉਹੀ ਗੱਲ ਕਹੀ ਹੈ ਕਿ ਧਰਮ ਪਰਿਵਰਤਨ ਜਿਹੜਾ ਜੀ ਉਹ ਕਰ ਲੈਣਗੇ। ਅਕਾਲ ਤਖ਼ਤ ਦੇ ਜਥੇਦਾਰ ਨੇ ਉਹਨਾਂ ਨੂੰ ਨਿਆਂ ਦਾ ਜਿਹੜਾ ਜੀ ਉਹ ਭਰੋਸਾ ਦਿੱਤਾ ਤੇ ਇਹ ਕਿਹਾ ਜੀ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇਹਦੇ ਸੰਬੰਧੀ ਗੱਲ ਕਰਨਗੇ। ਜਥੇਦਾਰ ਸਾਹਿਬ ਨੂੰ ਇੱਥੇ ਜਿਹੜੀ ਆ ਜੀ ਇਹ ਗੱਲ ਉਠਾਉਣੀ ਚਾਹੀਦੀ ਸੀਗੀ ਕਿ ਉਹਨਾਂ ਦਾ ਤਰੀਕਾ ਗਲਤ ਹੈ ਜਿਹੜਾ ਕਕਾਰ ਲਾਉਣ ਵਾਲਾ ਜੀ। ਇਹ ਇੱਕ ਨਵੀਂ ਚੀਜ਼ ਜਿਹੜੀ ਆ ਜੀ ਇਹਨਾਂ ਨੇ ਨਵੀਂ ਪਿਰਤ ਜਿਹੜੀ ਆ ਉਹ ਪਾ ਦਿੱਤੀ ਹੈ। 25 ਤਾਂ ਹੋ ਗਈ, ਵੈਸੇ ਦੇਖਿਆ ਜਾਵੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਇਹਦਾ ਜਿਹੜਾ ਜੀ ਉਹ ਚਰਚਾ ਹੈ, ਬਹੁਤੇ ਲੋਕ ਜਿਹੜੇ ਆ ਇਹ ਗੱਲ ਆਖ ਰਹੇ ਆ ਕਿ ਜੇ ਲਾਉਣਾ ਚਾਹੁੰਦੇ ਨੇ ਤੇ ਫਿਰ ਲਾ ਦੇਣ, ਇਹਦੇ ਨਾਲ ਜਿਹੜਾ ਉਹ ਕੀ ਫਰਕ ਪੈਣ ਲੱਗਿਆ। ਤਿੱਖੀ ਪ੍ਰਤੀਕਿਰਿਆ ਜਿਹੜੀ ਆ ਜੀ ਉਹ ਲੋਕਾਂ ਦੀ ਆ ਰਹੀ ਹੈ ਇਸ ਮਾਮਲੇ ਦੇ ਉੱਤੇ, ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਗੇਂਸਟ ਬਹੁਤੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਹੁੰਦੇ ਆ, ਪਰ ਇਸ ਮਾਮਲੇ ਦੇ ਉੱਤੇ ਉਹ ਇਹਨਾਂ ਲੋਕਾਂ ਦੇ ਅਗੇਂਸਟ ਜਿਹੜਾ ਉਹ ਬੋਲ ਰਹੇ ਆ ਕਿ ਇਉਂ ਇਹਨਾਂ ਨੂੰ ਇੱਦਾਂ ਦੀ ਜਿਹੜੀ ਆ ਜੀ ਧਮਕੀ ਨਹੀਂ ਸੀ ਦੇਣੀ ਚਾਹੀਦੀ ਜਿਹੜੀ ਕਿ ਬਲੈਕਮੇਲਿੰਗ ਆ, ਇਸ ਤੋਂ ਵੱਧ ਹੋਰ ਕੁਛ ਨਹੀਂ। ਬਿਲਕੁਲ ਜੀ, ਇਸ ਤਰ੍ਹਾਂ ਦੇ ਲੋਕਾਂ ਦੇ ਸਿਰਫ ਜੋਬ ਦੀ ਖਾਤਰ ਹੀ ਆ, ਇਹਨੀ ਧਰਮ ਦਾ ਪ੍ਰਚਾਰ ਕੀ ਕਰਨਾ ਜਿਹੜੇ ਆਪਣੇ ਧਰਮ ਦੇ ਵਿੱਚ ਹੀ ਨਹੀਂ ਪੱਕੇ। ਅਤੇ ਅੱਗੇ ਆਪਾਂ ਅਖੀਰ ਦੇ ਵਿੱਚ ਗੱਲ ਕਰਦੇ ਹਾਂ ਜੀ, ਆਮ ਆਦਮੀ ਪਾਰਟੀ ਅਤੇ ਲੋਕ ਇਨਸਾਫ਼ ਪਾਰਟੀ ਨੇ ਜੱਗੀ ਚੌਲ ਦੇ ਮਾਮਲੇ ਦੇ ਵਿੱਚ ਜਾਂਚ ਮੰਗੀ। ਇਹ ਐਕਚੁਅਲੀ ਜਿਹੜੀ ਦੋਨੋਂ ਪਾਰਟੀਆਂ ਨੇ ਵਿਰੋਧੀ ਧਿਰ ਦੇ ਵਿੱਚ ਨੇ ਜੀ, ਇਹਨਾਂ ਦੇ ਵਿਧਾਇਕਾਂ ਨੇ ਜਿਹੜਾ ਜੀ ਇਕੱਠੇ ਹੋ ਕੇ ਯੂਕੇ ਦੇ ਨਾਗਰਿਕ ਜੱਗੀ ਚੌਲ ਦੀ ਗ੍ਰਿਫਤਾਰੀ ਦੇ ਬਾਰੇ ਇੱਕ ਨਿਰਪੱਖ ਜਾਂਚ ਦੀ ਮੰਗ ਜਿਹੜੀ ਆ ਜੀ ਉਹ ਕੀਤੀ ਆ। ਇਹ ਵਿਧਾਇਕ ਜਿਹੜੇ ਨੇ ਜੀ ਉਹ ਕਹਿੰਦੇ ਨੇ ਕਿ ਸੂਬੇ ਦੀ ਅਮਨ ਤੇ ਕਾਨੂੰਨੀ ਸਥਿਤੀ ਜਿਹੜੀ ਆ ਉਹ ਬਦਤਰ ਹੋਈ ਆ, ਆਪਣੀ ਅਸਫਲਤਾ ਦੇ ਪਰਦਾ ਪਾਉਣ ਦੇ ਵਾਸਤੇ ਪੰਜਾਬ ਪੁਲਿਸ ਜਿਹੜੀ ਆ ਜੀ ਉਹ ਇਸ ਤਰ੍ਹਾਂ ਦੀਆਂ ਕਹਾਣੀਆਂ ਘੜ ਰਹੀ ਹੈ। ਵਿਧਾਇਕ ਇਹ ਕਹਿੰਦੇ ਆ ਕਿ ਪੰਜਾਬ ਪੁਲਿਸ ਦਾ ਕਿਰਦਾਰ ਜਿਹੜਾ ਉਹ ਸ਼ੱਕੀ ਰਿਹਾ ਤੇ ਪੁਲਿਸ ਨੂੰ ਤਸ਼ੱਦਦ ਤੇ ਝੂਠੇ ਮੁਕਾਬਲੇ ਬਣਾਉਣ ਦੇ ਵਾਸਤੇ ਜਾਣਿਆ ਜਾਂਦਾ। ਸੁਖਪਾਲ ਸਿੰਘ ਖਹਿਰਾ ਤੇ ਜਿਹੜੇ ਸਿਮਰਦੀਪ ਸਿੰਘ ਬੈਂਸ ਨੇ ਇਹਨਾਂ ਨੇ ਜਿਹੜੀ ਆ ਜੀ ਇਹ ਗੱਲ ਆਖੀ ਆ ਕਿ ਅਸੀਂ ਇਹ ਮੰਗ ਕਰਦੇ ਹਾਂ ਕਿ ਇਹਦੀ ਇੱਕ ਨਿਰਪੱਖ ਜਾਂਚ ਜਿਹੜੀ ਆ ਕਿਸੇ ਏਜੰਸੀ ਤੋਂ ਕਰਵਾਈ ਜਾਣੀ ਚਾਹੀਦੀ ਆ। ਇਹਨਾਂ ਨੇ ਇਹ ਵੀ ਕਿਹਾ ਕਿ ਜੇ ਜਿਹੜਾ ਜਗਦੀਸ਼ ਗਗਨੀਜ਼ਾ ਕਤਲ ਸੀਗਾ ਉਹ CBI ਨੂੰ ਦਿੱਤਾ ਹੋਇਆ, ਚੰਦ ਕੌਰ ਹੋਣਾ ਵਾਲਾ ਮਾਮਲਾ CBI ਨੂੰ ਦਿੱਤਾ ਹੋਇਆ, ਜਿਹੜਾ ਲੁਧਿਆਣੇ ਦੇ ਵਿੱਚ ਕਤਲ ਹੋਇਆ ਸੀ ਗੁਸਾਈ ਦਾ ਉਹ ਮਾਮਲਾ NIA ਨੂੰ ਜਿਹੜਾ ਜੀ ਉਹ ਦਿੱਤਾ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ। ਉਹ ਕਹਿੰਦੇ ਜੇ ਇਹ ਮਾਮਲੇ ਜਿਹੜੇ ਆ ਜੀ ਕੇਂਦਰੀ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਦਿੱਤੇ ਜਾ ਸਕਦੇ ਆ ਤੇ ਇਹ ਮਾਮਲਾ ਇਹਨਾਂ ਨੂੰ ਕਿਉਂ ਨਹੀਂ ਜਿਹੜਾ ਜੀ ਉਹ ਦਿੱਤਾ ਜਾ ਸਕਦਾ। ਜਿਹੜੀ ਪੰਜਾਬ ਭਾਜਪਾ ਹੈ ਉਹਨੇ ਇਹਦੇ ਉੱਤੇ ਜਿਹੜਾ ਜੀ ਆਪਣਾ ਪ੍ਰਤੀਕਰਮ ਜਿਹੜਾ ਇਹ ਦਿੱਤਾ ਕਿ ਇਹ ਲੋਕ ਜਿਹੜੇ ਨੇ ਉਹ ਜਾਣ ਬੁੱਝ ਕੇ ਇਹਨਾਂ ਦੀ ਜਿਹੜੀ ਆ ਪੈਰਵਾਈ ਕਰ ਰਹੇ ਆ ਔਰ ਅੱਤਵਾਦ ਨੂੰ ਸ਼ਹਿ ਜਿਹੜੀ ਦੇ ਰਹੇ ਆ ਤੇ ਪੁਲਿਸ ਆਪਣਾ ਕੰਮ ਜਿਹੜਾ ਉਹ ਠੀਕ ਕਰ ਰਹੀ ਹੈ। ਇਹਦੇ ਉੱਤੇ ਮੋੜਵਾਂ ਵੈਸੇ ਜੇ ਪੁੱਛਣ ਵਾਲਾ ਹੋਵੇ ਤਾਂ ਜਿਹੜੇ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਉੱਥੇ ਜਿਹੜਾ ਪ੍ਰਦੁੰਮਨ ਹੱਤਿਆ ਕਾਂਡ ਹੋਇਆ ਉਹਦੇ ਵਿੱਚ ਇੱਕ ਕੰਡਕਟਰ ਦਾ ਜੋ ਹਸ਼ਰ ਜਿਹੜਾ ਜੀ ਉਹ ਪੁਲਿਸ ਨੇ ਕੀਤਾ ਉਹਨੂੰ 3rd degree ਜਿਹੜਾ ਸੀਗਾ ਜੀ ਉਹ ਦੇ ਕੇ ਕੈਮਰਿਆਂ ਦੇ ਮੂਹਰੇ ਲਿਆ ਕੇ ਗੁਨਾਹ ਜਿਹੜਾ ਸੀਗਾ ਉਹ ਕਬੂਲ ਕਰਵਾ ਲਿਆ ਤੇ ਮੁੜ ਕੇ ਜਿਹੜੀ ਜੀ ਅਦਾਲਤ ਨੇ ਉਹਨੂੰ ਛੱਡ ਦਿੱਤਾ
ਇਹ ਕਹਿਤਾ ਕਿ ਪੁਲਿਸ ਕੋਈ ਸਬੂਤ ਹੀ ਨਹੀਂ ਪੇਸ਼ ਕਰ ਸਕੀ, ਉਹ ਵਿਚਾਰਾ ਬੈੱਡ ਦੇ ਉੱਤੇ ਜਿਹੜਾ ਜੀ ਉਹ ਪਿਆ। ਇਸ ਮਾਮਲੇ ਦੇ ਉੱਤੇ ਫਿਰ ਜਿਹੜਾ ਜੀ ਇਹ ਲੋਕ ਕੀ ਕਹਿਣਗੇ ਕਿ ਜਿਹੜੀ ਥਰਡ ਡਿਗਰੀ ਜਿਹੜੀ ਗੱਲ ਉਠਾਈ ਆ ਇਹਨਾਂ ਨੇਤਾਵਾਂ ਨੇ ਆਪ ਜਾਂ ਜਿਹੜੇ ਲੋਕ ਇਨਸਾਫ਼ ਪਾਰਟੀ ਵਾਲੇ ਆ ਕਿ ਉਹਨਾਂ ਨੇ ਜਿਹੜੀ ਗੱਲ ਉਠਾਈ ਹੈ ਕਿ ਉਹਨਾਂ ਨੇ ਤਾਂ ਮਹਿਜ਼ ਇਹੀ ਗੱਲ ਉਠਾਈ ਹੈ ਕਿ ਕਿਸੇ ਏਜੰਸੀ ਤੋਂ ਜਿਹੜੀ ਖਾਸ ਤੌਰ ਦੇ ਉੱਤੇ ਏਜੰਸੀ ਕੇਂਦਰ ਦੀ ਹੈ ਉਹਦੇ ਤੋਂ ਜਾਂਚ ਜਿਹੜੀ ਉਹ ਕਰਵਾ ਲਈ ਜਾਣੀ ਚਾਹੀਦੀ ਆ, ਕਿ ਜਾਂਚ ਦੀ ਮੰਗ ਕਰਨੀ ਵੀ ਗੁਨਾਹ ਹੈ। ਬਿਲਕੁਲ ਜੀ, ਉਸ ਕੰਟਰੀ ਦੇ ਵਿੱਚ ਤਾਂ ਬਹੁਤ ਗੁਨਾਹ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਮਿਹਰਬਾਨੀ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਤੇ ਸਰੋਤੇ ਸਨ ਬਲਤੇਜ ਪੰਨੂ ਜੀ, ਸਾਡੇ ਨਾਲ ਜੁੜਦੇ ਨੇ, ਕਰਦੇ ਨੇ ਖਬਰਾਂ। ਹੁਣ ਇਸੇ ਦੇ ਨਾਲ ਸਾਡਾ ਅੱਜ ਦਾ ਖਬਰਾਂ ਦਾ ਬੁਲਟਨ ਇੱਥੇ ਸਮਾਪਤ ਆ। ਬਲਵਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।